गुड मॉर्निंग बच्चा, अज असी कविता करांगे साहित वाला बुक विचो माता गुजरी जी। कविता कि लिखी हुई है नंद लाल नूरपुर दी। यस बेटा, ये जो है माता गुजरी जी कौन सन? माता गुजरी जी। यस धारण बेटा, मैम छोटे थे बड़े साहेबजादा जी माँ माँ सी के दादी सी बेटा। ओ दादी हाँ, छोटे चार साहबजादे जी कौन सन? दादी जी सन। एक किन्हां दी माँ सन बेटा? कहती अदर स्टूडेंट माता गुजरी जी बारे होर बेटा, माता गुजरी जी किन्हां दी माँ सन? मैम गुरु गोबिंद सिंह जी दी। हाँ वेरी गुड, कि माता सन गुरु गोबिंद सिंह जी दे माता जी सन। ते बेटा एक किदी पत्नी सी? माता गुजरी जी किदी पत्नी सन? एनी स्टूडेंट बेटा? यस प्रणय बेटा, प्रणय प्रणय, अनम्यूट योर सेल्फ। प्रणय अनम्यूट योर सेल्फ बेटा। मैम गुरु तेग बहादुर जी। वेरी गुड। अच्छा प्रणय बेटा, पता है कि छोटे साहबजादे नु कितने शहीद किया गया सी बेटा? छोटे साहबजादे नु कितने शहीद किया गया सी प्रणय? प्रणय अनम्यूट योर सेल्फ बेटा। छोटे साहबजादे नु कितने शहीद किया गया सी? प्रणय अनम्यूट योर सेल्फ बेटा। सरहंद शहर विच हाँ, किस तरह शहीद किया गया सी बेटा? दिव्या? नीहां विच नुवा के अते हाँ वेरी गुड, हवा नाल दीवार डिग गई सी, बाचो वेरी गुड। ठीक वजीर है, खान ने। हाँ सरहद के शहर के विच माता गुजरी के छोटे पोतिया नू दीवार दे जिंदा चिन्ह मारता गया सी। वेरी गुड। यस जसलीन बेटा, जसलीन जसलीन अनम्यूट योर सेल्फ बेटा। हाँ बेटा, माता गुजरी जी कौन सा बेटा? गुजरी हाँ जी बेटा, स्पीक बेटा। जी माता गुजरी जी कौन सा बेटा? यस वेरी गुड बेटा, माता गुजरी जी छोटे साहबजादे की दादी सन। और साहबजादा अजीत सिंह, जोरावर सिंह, गुरु गोबिंद सिंह के चार साहबजादे सन। ठीक है, साहबजादा अजीत सिंह, जुझार सिंह, जोरावर सिंह, ते फतेह सिंह। ते किदी दादी किदी माँ सन? गुरु गोबिंद सिंह जी। गुरु गोबिंद सिंह जी किनवे गुरु होए बेटा? दसवें गुरु होए हन। ते पत्नी की सर नौवें गुरु तेग बहादुर जी दी। छोटे इस कविता दे विच बेटा छोटे साहबजादिया की शहादत बारे दसिया गया है कि जो छोटे साहबजादे की शहीदी हो गई तब माता गुजरी जी ने उन्हां दे विछोड़े नू, छोटे साहबजादे दे उन्हां दे दुख नू घोड़ियां गा के प्रगट किया है। इस कविता दे विच माता गुजरी जी ने छोटे साहबजादिया के दुख नू, जो शहीदी हो गई उन्होंने सरहदी दीवार दे विच जिंदा ही चिवाता गया, उन्हां दे दुख नू बेटा घोड़ियां गा के प्रगट किया है कि अज और कल जिहड़े उन्होंने पोतरे उन्होंने कोल सन, अज वह कितने भी नजर नहीं आ रहे। ठीक है, बहुत अच्छी कविता बेटा। कविता रीड करांगे ते नाल उहदे मीनिंग समझदे। ठीक है, पहला असर कवि बारे थोड़ा कर लेने हैं कि लिखी हुई है नंद लाल नूरपुरी दी, क्योंकि राइटर दे बारे भी तुहानूं क्वेश्चन आ रहे हैं। ठीक है, सब तो नोटबुक खोलो बेटा अपनी। नंद लाल नूरपुरी ने कि कविता लिखी है माता गुजरी जी। इस तो अलावा नंद लाल नूरपुरी का जन्म कितने होया सी? राइटर दे बारे कर रहे हैं। लायलपुर कितने है बेटा? पाकिस्तान दे विच है। लायलपुर कितने है? पाकिस्तान दे विच है। ये भी तुसी बेटा फेयर नोटबुक ते लिखने है। ते इन्हां दा जिहड़ा इन्हां ने ज्यादा समा जिहड़ा ज्यादा टाइम कितने गुजारिया सी? जलंधर दे, जिथे आपां रहिंदे हां, जलंधर दे विच मॉडल हाउस देखिया ना बेटा, उत्थे रहिंदे सन। कितने रहिंदे सन? मॉडल हाउस दे विच। ठीक है, जलंधर दे मॉडल हाउस दे विच इन्होंने बेटा बहुत ज्यादा की रचिया लोक काव।
लोक का दी रचना की ज्यादातर बेटा बहुत सारिया जिहड़ियां कवितावां सन बहुत सारे गीत फेमस होए है कवितावां दे गीत बहुत सारे फेमस होए है मशहूर होए है तुसी सुने भी होणगे काफी बच्चिया ने केड़े केड़े गीत फेमस होए है खास तौर ते उड़ जा भोले पंछिया वे दूसरा है चुम चुम रखो नी कलगी जुजार दी चुम चुम रखो नी कलगी जुजार दी ठीक है ऐ भी कलगी जुजार दी एक जुजार जी कौन सा साहिबजादा जुजार जी छोटे गुरु गोबिंद सिंह जी दे साहिबजादे सन ठीक है इस कविता दे विच इस गीत दे विच साहिबजादा जुझार सिंह के बारे दसिया गया है कौन सा साहिबजादा जुझार सिंह गुरु गोबिंद सिंह जी के पुत्र सन इस तो इलावा कानू वे पिपला खड़खड़ लाइया खान गीत है बेटा जो फेमस होए है तुम यूट्यूब से बेटा गीत सुन भी सकते हो ठीक है यूट्यूब नाम लिखोगे ना ऊर्जा भोले पंछिया वे या चुम चुम रखो कलगी जुझार दे काफी फेमस होए है कानू वे पिपला खड़खड़ लाइया ਉਹਨਾਂ ਦੀ ਜਿਹੜੀ ਬਹੁਤ ਸਾਰੀਆਂ ਕਵਿਤਾਵਾਂ ਸਨ ਉਹ ਕਿਹੜੀ ਬੁੱਕ ਦੇ ਵਿੱਚ ਦਰਜ ਹੈ ਕਿਤਾਬ ਕਿਹੜੀ ਹੈ ਉਹਨਾਂ ਦੀ ਪੰਜਾਬ ਬੋਲਿਆ ਕਿਤਾਬ ਦਾ ਕੀ ਨਾਮ ਹੈ ਜਿਹਦੇ ਚ ਰਚਨਾ ਇਸ ਕਵਿਤਾਵਾਂ ਦਰਜ ਹਨ ਪੰਜਾਬ ਬੋਲਿਆ ਇਹ ਬੁੱਕ ਦਾ ਨਾਮ ਹੈ ਇਸ ਬੁੱਕ ਦੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਹਨ ਨੰਦ ਲਾਲ ਨੂਰਪੁਰੀ ਦੀਆਂ ਛਪੀਆਂ ਹੋਈਆਂ ਬੁੱਕ ਦਾ ਨਾਮ ਕੀ ਹੈ ਪੰਜਾਬ ਬੋਲਿਆ ਕੀ ਨਾਮ ਹੈ ਪੰਜਾਬ ਬੋਲਿਆ ਇਸ ਕਿਤਾਬ ਦੇ ਵਿੱਚ ਨੰਦ ਲਾਲ ਨੂਰਪੁਰੀ ਦੀਆਂ ਕਾਫੀ ਕਵਿਤਾਵਾਂ ਦਰਜ ਹਨ ਇਹਨਾਂ ਦਾ ਬਹੁਤ ਸਾਰਾ ਜਿਹੜਾ ਸਮਾਂ ਹੈ ਗਰੀਬੀ ਦੇ ਵਿੱਚ ਗੁਜ਼ਾਰਿਆ ਰਿਪੀਟ ਕਰੀਏ ਬੇਟਾ ਮਾਤਾ ਗੁਜਰੀ ਜੀ ਕਵਿਤਾ ਕਿੰਨੇ ਲਿਖੀ ਹੈ ਨੰਦ ਲਾਲ ਨੂਰਪੁਰੀ ਦੇ ਰਾਈਟਰ ਦੇ ਬਾਰੇ ਕਰ ਰਿਹਾ ਜਨਮ ਕਦੋਂ ਹੋਇਆ ਨੰਦ ਲਾਲ ਨੂਰਪੁਰੀ ਦਾ ਲਾਇਲਪੁਰ ਵਿੱਚ ਕਿਹੜੇ ਕਿੱਥੇ ਲਾਇਲਪੁਰ ਪਾਕਿਸਤਾਨ ਦੇ ਵਿੱਚ ਤੇ ਇਹਨਾਂ ਨੇ ਜਿਹੜਾ ਆਪਣਾ ਜ਼ਿਆਦਾ ਸਮਾਂ ਸੀ ਕਿੱਥੇ ਗੁਜ਼ਾਰਿਆ ਜਲੰਧਰ ਜਿੱਥੇ ਤੁਸੀਂ ਰਹਿੰਦੇ ਹੋ ਠੀਕ ਹੈ ਜਲੰਧਰ ਸ਼ਹਿਰ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਲੋਕ ਕਾਵ ਰਚਨਾਵਾਂ ਰਚੀਆਂ ਗੀਤ ਕਿਹੜੇ ਫੇਮਸ ਹੋਏ ਇਹਨਾਂ ਦੇ ਮਸ਼ਹੂਰ ਹੋਏ ਹੈ ਉੱਡ ਜਾ ਭੋਲੇ ਪੰਛੀਆਂ ਵੇ ਇੱਕ ਗੀਤ ਸੈਕਿੰਡ ਹੈ ਚੁੰਮ ਚੁੰਮ ਰੱਖੋ ਵੀ ਕਲਗੀ ਜੁਝਾਰ ਦੀ ਇਸ ਗੀਤ ਦੇ ਵਿੱਚ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਦੱਸਿਆ ਹੈ ਥਰਡ ਹੈ ਕਾਨੂੰ ਵੀ ਵਿਪਲਾ ਖੜਖੜ ਲਾਈਆ ਇਹਨਾਂ ਗੀਤਾਂ ਨੂੰ ਤੁਸੀਂ ਬੇਟਾ ਯੂਟਿਊਬ ਤੇ ਦੇਖ ਵੀ ਸਕਦੇ ਹੋ ਸਰਚ ਵੀ ਕਰ ਸਕਦੇ ਬਹੁਤ ਜ਼ਿਆਦਾ ਫੇਮਸ ਹੋਇਆ ਤੇ ਬਹੁਤ ਵਧੀਆ ਗੀਤ ਹਨ ਤੇ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਹੈ ਜਾਣਾ ਕਿਹੜੀ ਕਿਤਾਬ ਵਿੱਚ ਦਰਜ ਹੈ ਪੰਜਾਬ ਬੋਲਿਆ ਬੁੱਕ ਦਾ ਇੱਕ ਨੇਮ ਹੈ ਠੀਕ ਹੈ ਪੰਜਾਬ ਬੋਲਿਆ ਬੁੱਕ ਦਾ ਨਾਮ ਹੈ ਬਹੁਤ ਸਾਰੀਆਂ ਕਵਿਤਾਵਾਂ ਤੇ ਗੀਤ ਨਾਲ ਨਾਲ ਨੂਰਪੁਰ ਦੇ ਇਸ ਕਿਤਾਬ ਦੇ ਵਿੱਚ ਦਰਜ ਹਨ ਕਲੀਅਰ ਹੈ ਰਾਈਟਰ ਦੇ ਬਾਰੇ ਜਨਮ ਕਿੱਥੇ ਹੋਇਆ ਕਿਹੜੇ ਕਿਹੜੇ ਗੀਤ ਰਚੇ ਤੇ ਬੁੱਕ ਦਾ ਨੇਮ ਜ਼ਿਆਦਾ ਸਮਾਂ ਕਿੰਨੇ ਗੁਜ਼ਾਰਿਆ ਕਲੀਅਰ ਹੈ ਬੇਟਾ ਸਭ ਨੂੰ ਨੋਟ ਕਰ ਲਿਆ ਆਪਣੀ ਨੋਟਬੁੱਕ ਦੇ ਬੇਟਾ ਸਭ ਨੇ ਅਗਰ ਕਿਸੇ ਨੂੰ ਕੋਈ ਡਾਊਟ ਹੋਵੇ ਰਾਈਟਰ ਦੇ ਬਾਰੇ ਤਾਂ ਪਲੀਜ਼ ਰੇਜ਼ ਯੋਰ ਹੈਂਡ ਓਕੇ ਬੇਟਾ ਕਵਿਤਾ ਰੀਡ ਕਰਾਂਗੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਕਿ ਅੱਧੀ ਰਾਤ ਬਾਕੀ ਦੇਰ ਰਾਤ ਦਾ ਸਮਾਂ ਮਾਂ ਗੁਜਰੀ ਯਾਨੀ ਕਿ ਉਹਨਾਂ ਦੀ ਦਾਦੀ ਜੀ ਗੁਜਰੀ ਜੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਚੰਦਾਂ ਦੀਆਂ ਕੀ ਮਤਲਬ ਹੈ ਇੱਥੇ ਛੋਟੇ ਸਾਹਿਬਜ਼ਾਦੇ ਠੀਕ ਹੈ ਚੰਦਾਂ ਦੀਆਂ ਮਤਲਬ ਚੰਦਾਂ ਦੀਆਂ ਦਾ ਕੀ ਮਤਲਬ ਹੈ ਛੋਟੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ ਕੌਣ ਸਨ ਬੇਟਾ ਛੋਟੇ ਸਾਹਿਬਜ਼ਾਦੇ ਕੌਣ ਸਨ ਸਾਹਿਬਜ਼ਾਦਾ ਜੁਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ
ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ। ਹੁਣ ਅੱਖੀਆਂ ਦੇ ਤਾਰੇ ਵੀ ਕਿਹਨੂੰ ਕਿਹਾ ਹੈ? ਛੋਟੇ ਸਾਹਿਬਜ਼ਾਦਿਆਂ ਨੂੰ। ਅੱਖੀਆਂ ਦੇ ਤਾਰੇ ਕਿਹਨੂੰ ਕਿਹਾ ਹੈ? ਛੋਟੇ ਸਾਹਿਬਜ਼ਾਦਿਆਂ ਨੂੰ। ਆਪਾਂ ਬੋਲਦੇ ਅੱਖਾਂ ਦਾ ਤਾਰਾ, ਬਹੁਤ ਪਿਆਰਾ ਮੁਹਾਵਰਾ ਕੀਤਾ ਨਾ ਬੇਟਾ। ਭਾਵ ਕਿ ਅੱਖੀਆਂ ਦੇ ਤਾਰੇ ਕਿਹਨੂੰ ਕਹਿ ਰਹੀਏ? ਜਿਹੜੀ ਛੋਟੇ ਸਾਹਿਬਜ਼ਾਦਿਆਂ ਨੂੰ। ਮੈਨੂੰ ਚਾਨਣਾ ਨਜ਼ਰ ਨਾ ਆਵੇ, ਭਾਵ ਕਿ ਅੱਜ ਮੈਨੂੰ ਨਜ਼ਰ ਨਹੀਂ ਆ ਰਹੇ। ਕਦੋਂ? ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਜਦੋਂ ਉਹਨਾਂ ਦੀ ਮੌਤ ਹੋ ਗਈ ਹੈ, ਉਸ ਤੋਂ ਬਾਅਦ ਮਾਤਾ ਗੁਜਰੀ ਨੂੰ ਕਿਤੇ ਨਜ਼ਰ ਨਹੀਂ ਆ ਰਹੇ। ਨੀ ਕੱਲ ਜਦੋਂ ਮੈਂ ਸੌਣ ਲੱਗੀ, ਮੈਨੂੰ ਮੇਰੇ ਕੋਲ ਹੀਰਿਆਂ ਦੀ ਜੋੜੀ। ਕਵੀ ਕੀ ਕਹਿ ਰਿਹਾ ਕਿ ਮਾਤਾ ਗੁਜਰੀ ਜੀ ਕੀ ਕਹਿ ਰਹੇ ਹਨ? ਨੀ ਕੱਲ ਮੈਂ ਜਦੋਂ ਸੌਣ ਲੱਗੀ, ਮਾਤਾ ਗੁਜਰੀ ਜੀ ਕਹਿ ਰਹੇ ਕਿ ਜਦੋਂ ਮੈਂ ਕੱਲ, ਠੀਕ ਹੈ, ਉਹਨਾਂ ਦੀ ਮੌਤ ਇੱਕ ਦਿਨ ਪਹਿਲਾਂ, ਜਦੋਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ, ਜਦੋਂ ਸੌਣ ਲੱਗੇ ਸਨ, ਮੇਰੇ ਕੋਲ ਹੀਰਿਆਂ ਦੀ ਜੋੜੀ। ਹੀਰਿਆਂ ਦੀ ਜੋੜੀ ਵੀ ਕਿਹਨੂੰ ਕਿਹਾ? ਛੋਟੇ ਸਾਹਿਬਜ਼ਾਦਿਆਂ ਨੂੰ। ਠੀਕ ਹੈ, ਹੀਰਿਆਂ ਦੀ ਜੋੜੀ, ਚੰਦਾ ਦੀ, ਅੱਖਾਂ ਦੇ ਤਾਰੇ, ਸਾਰੇ ਕਿਹਦੇ ਲਈ ਸ਼ਬਦ ਵਰਤੇ ਹਨ? ਛੋਟੇ ਸਾਹਿਬਜ਼ਾਦਿਆਂ ਲਈ। ਪਿੰਡਿਆਂ ਤੇ ਹੱਥ ਫੇਰਿਆ, ਪਿੰਡਿਆਂ ਮਤਲਬ ਸਰੀਰ ਤੇ, ਪਿੰਡਿਆਂ ਦਾ ਕੀ ਮਤਲਬ ਹੈ? ਸਰੀਰ ਤੇ। ਪਿੰਡਿਆਂ ਤੇ ਹੱਥ, ਜਦੋਂ ਮੈਂ ਉਹਨਾਂ ਦੇ ਸਰੀਰ ਉੱਤੇ ਹੱਥ ਫੇਰਿਆ, ਮੈਂ ਆਖੂਗੀ ਵੰਡੂਗੀ ਲੋਹੜੀ। ਦਸੰਬਰ ਦੇ ਵਿੱਚ ਉਹਨਾਂ ਨੇ ਸ਼ਹੀਦੀ ਨੇ ਬੇਟਾ, ਉਹਨਾਂ ਨੇ ਕੀ ਕਿਹਾ? ਆਪਣੇ ਪੋਤਿਆਂ ਦੇ ਪਿਆਰ ਕਰਕੇ ਕਿਹਾ ਕਿ ਇਸ ਵਾਰ ਮੈਂ ਆਪਣੇ ਪੋਤਿਆਂ ਦੀ ਲੋਹੜੀ ਜ਼ਰੂਰ ਵੰਡਾਂਗੀ। ਵੰਡਦੇ ਨਾ ਲੋਕੀ ਜਦੋਂ ਘਰ ਦੇ ਵਿੱਚ ਕੋਈ ਪੁੱਤਰ ਦਾ ਜਨਮ ਹੋਇਆ ਹੋਵੇ ਜਾਂ ਵਿਆਹ ਹੋਇਆ ਹੋਵੇ, ਉਹਨਾਂ ਨੇ ਵੀ ਕਿਹਾ ਕਿ ਇਸ ਵਾਰ ਮੈਂ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਲੋਹੜੀ ਵੰਡਾਂਗੀ। ਢਿੱਡ ਦਾ ਸੇਖ ਬੁਰਾ ਨੀ ਮੈਥੋਂ ਚੱਲਿਆ ਨਾ ਜਾਵੇ। ਢਿੱਡ ਦਾ ਸੇਖ ਮਤਲਬ ਕੀ ਹੈ? ਮਾਂ ਬੱਚੇ ਜਿਹੜੇ ਕੀ ਹੁੰਦੇ ਹਨ? ਮਾਂ ਬਾਪ ਦੀਆਂ ਆਂਦਰਾਂ ਹੁੰਦੇ ਹਨ। ਢਿੱਡ ਦਾ ਸੇਖ ਜਿਹੜੇ ਕੀ ਹੈ? ਬੱਚੇ ਕੀ ਹੁੰਦੇ ਹਨ? ਬੱਚੇ ਮਾਂ ਬਾਪ ਦੀਆਂ ਕੀ ਹੁੰਦੇ ਹਨ? ਮਾਂ ਦੀਆਂ ਆਂਦਰਾਂ ਹੁੰਦੇ ਹਨ। ਕਵਿਤਾ ਵੀ ਪੜ੍ਹੀ ਸੀ ਨਾ ਤੁਸੀਂ ਸੈਵਨ ਦੇ ਵਿੱਚ, ਮਾਂ ਦਾ ਪਿਆਰ ਪੜ੍ਹੀ ਹੈ ਨਾ, ਲਾਸਟ ਲਾਈਨ ਮੈਂ ਪੜ੍ਹੀ ਸੀ ਨਾ। ਬੱਚੇ ਕੀ ਹੁੰਦੇ ਹਨ? ਆਪਣੀ ਮਾਂ ਦੀਆਂ ਆਂਦਰਾਂ ਹੁੰਦੇ ਹਨ। ਭਾਵ ਕਿ ਜੇ ਬੱਚਿਆਂ ਨੂੰ ਕੋਈ ਦੁੱਖ ਤਕਲੀਫ ਹੋਵੇ, ਮੁਸੀਬਤ ਵਿੱਚ ਹੋਣ ਬੱਚੇ, ਤਾਂ ਮਾਂ ਨੂੰ ਚੈਨ ਨਹੀਂ ਆਉਂਦੀ। ਮਾਂ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ। ਢਿੱਡ ਦਾ ਸੇਖ ਦੇ ਵਜੋਂ ਮਾਂ ਜਿਹੜੇ ਬੱਚੇ ਹਨ ਉਹ ਮਾਂ ਬਾਪ ਦੀਆਂ ਆਂਦਰਾਂ ਹੁੰਦੇ ਹਨ। ਨੀ ਮੈਥੋਂ ਚੱਲਿਆ ਨਾ ਜਾਵੇ, ਮਾਤਾ ਗੁਜਰੀ ਜੀ ਕਹਿ ਰਹੇ ਸਨ ਕਿ ਉਹਨਾਂ ਦੇ ਬੱਚਿਆਂ ਦਾ ਵਿਛੋੜਾ, ਜਦੋਂ ਇਸ ਦੁਨੀਆਂ ਤੋਂ ਚਲੇ ਗਏ ਹਨ, ਉਹ ਸਹਿਣ ਨਹੀਂ ਹੋ ਰਿਹਾ। ਇਮੈਜਿਨ ਕਰਕੇ ਦੇਖੋ ਬੇਟਾ, ਅੱਧੀ ਰਾਤ ਬੈਠੀ ਮਾਂ ਗੁਜਰੀ ਘੋੜੀਆਂ ਪੀ ਗਾਵੇ, ਭਾਵ ਕਿ ਮਾਂ ਗੁਜਰੀ ਆਪਣੇ ਪੋਤਿਆਂ ਦੇ ਵਿਛੋੜੇ ਦੇ ਦੁੱਖ ਨੂੰ ਘੋੜੀਆਂ ਗਾ ਕੇ ਪ੍ਰਗਟ ਕਰ ਰਹੀ ਹੈ। ਦੁਬਾਰਾ ਰਿਪੀਟ ਕਰਦੀ ਹੈ ਪਹਿਲਾਂ, ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਵੀ ਗਾਵੇ। ਇਹਨਾਂ ਸਤਰਾਂ ਦੇ ਵਿੱਚ ਕਵੀ ਕੀ ਕਹਿ ਰਿਹਾ ਹੈ ਕਿ ਜਦੋਂ ਸਾਹਿਬਜ਼ਾਦਾ ਫਤਿਹ ਸਿੰਘ ਅਤੇ ਸਾਹਿਬਜ਼ਾਦਾ ਜੁਰਾਵਰ ਸਿੰਘ ਸ਼ਹੀਦੀ ਪਾ ਗਏ, ਸ਼ਹੀਦ ਹੋ ਗਏ, ਤਾਂ ਉਹਨਾਂ ਦੇ ਦੁੱਖ ਨੂੰ ਕਵੀ ਨੇ ਕਿਹਾ, ਉਹਨਾਂ ਦੇ ਦੁੱਖ ਨੂੰ ਕੀ ਕਿਹਾ? ਮਾਤਾ ਗੁਜਰੀ ਜੀ ਉਹਨਾਂ ਦੀ ਸ਼ਹੀਦੀ ਦੇ ਦੁੱਖ ਨੂੰ, ਉਹਨਾਂ ਦੀ ਮੌਤ ਦੇ ਦੁੱਖ ਨੂੰ ਮਾਤਾ ਗੁਜਰੀ ਜੀ ਰਾਤ ਨੂੰ ਉੱਠ ਕੇ ਘੋੜੀਆਂ ਦੇ ਰੂਪ ਵਿੱਚ ਗਾ ਰਹੇ ਹਨ। ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ। ਅੱਖੀਆਂ ਦੇ ਤਾਰੇ ਕਿਹਨੂੰ ਕਿਹਾ ਬੇਟਾ? ਛੋਟੇ ਸਾਹਿਬਜ਼ਾਦਿਆਂ ਨੂੰ। ਕਿ ਅੱਜ ਜੋ ਮੇਰੇ ਦਿਲ ਦੇ ਬੜੇ ਕਰੀਬ ਸਨ, ਅੱਜ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੇ। ਕਦੋਂ? ਜਦੋਂ ਸ਼ਹੀਦੀ ਪਾ ਗਏ ਹਨ। ਨੀ ਕੱਲ ਜਦੋਂ ਮੈਂ ਸੌਣ ਲੱਗੀ, ਮੇਰੇ ਕੋਲ ਹੀਰਿਆਂ ਦੀ ਜੋੜੀ ਕਹੀ ਕਹਿ ਰਹੇ ਸੀ। ਜਦੋਂ ਮੈਂ ਕੱਲ ਸੌਣ ਲੱਗੀ ਤਾਂ ਮੈਨੂੰ ਸਾਹਿਬਜ਼ਾਦਾ ਰਣਜੀਤ ਸਿੰਘ, ਸੋਰੀ ਸਾਹਿਬਜ਼ਾਦਾ ਜੁਨਾਵਰ ਸਿੰਘ ਤੇ ਫਤਿਹ ਸਿੰਘ ਕਹਿ ਰਹੇ ਸਨ। ਪਿੰਡਿਆਂ ਦੇ ਹੱਥ ਫੇਰ ਕੇ, ਉਹਨਾਂ ਦੇ ਪਿੰਡੇ ਦੇ, ਉਹਨਾਂ ਦੇ ਸਰੀਰ ਦੇ ਹੱਥ ਫੇਰ ਕੇ ਮੈਂ ਕਿਹਾ ਕਿ ਇਸ ਵਾਰ ਮੈਂ ਆਪਣੇ ਬੱਚਿਆਂ ਦੀ ਲੋਹੜੀ ਜ਼ਰੂਰ ਵੰਡਾਂਗੀ, ਖੁਸ਼ੀ ਜ਼ਰੂਰ ਮਨਾਵਾਂਗੀ ਇਸ ਵਾਰ। ਢਿੱਡ ਦਾ ਸੇਗ, ਭਾਵ ਕਿ ਮਾਂ ਬੱਚੇ ਹੁੰਦੇ ਹਨ, ਉਹ ਮਾਂ ਬਾਪ ਦੀਆਂ ਆਂਦਰਾਂ ਹੁੰਦੇ ਹਨ, ਉਹਨਾਂ ਦਾ ਦੁੱਖ ਮੇਰੇ ਕੋਲ ਚੱਲਿਆ ਨਹੀਂ ਜਾ ਰਿਹਾ। ਅੱਧੀ ਰਾਤੀ ਬੈਠੀ ਮਾਂ ਗੁਜਰੀ, ਭਾਵ ਕਿ
ਉਹਨਾਂ ਦੇ ਵਿਛੋੜੇ ਦੇ ਦੁੱਖ ਨੂੰ ਮਾਤਾ ਗੁਜਰੀ ਜੀ ਘੋੜੀਆਂ ਗਾ ਕੇ ਪ੍ਰਗਟ ਕਰ ਰਹੇ ਸਨ। ਸਮਝ ਆ ਗਈ ਬੇਟਾ ਫਸਟ ਪੈਰਾ? ਫਸਟ ਪੈਰਾ ਕਲੀਅਰ? ਅਗਰ ਕਿਸੇ ਵੀ ਲਾਈਨ ਦੇ ਵਿੱਚ ਕੋਈ ਡਾਊਟ ਹੋਵੇ ਤਾਂ ਪਲੀਜ਼ ਰੇਜ਼ ਯੋਰ ਹੈਂਡ। ਓਕੇ, ਸੁਪਨਾ ਸੱਚ ਹੋ ਗਿਆ, ਮੇਰੇ ਨਾਲ ਝਗੜ ਪਈ ਹੋਣੀ। ਹੁਣ ਇੱਥੇ ਕੀ ਕਵੀ ਕਹਿ ਰਿਹਾ ਹੈ? ਸੁਪਨਾ ਸੱਚ ਹੋ ਗਿਆ, ਮੇਰੇ ਨਾਲ ਝਗੜ ਪਈ ਹੋਣੀ। ਹੋਣੀ ਦਾ ਕੀ ਮਤਲਬ? ਜਿਹੜੀ ਘਟਨਾ ਵਾਪਰ ਕੇ ਹੀ ਰਹਿੰਦੀ ਹੈ, ਜੋ ਘਟਨਾ ਵਾਪਰ ਕੇ ਰਹਿੰਦੀ ਹੈ, ਭਾਵ ਕਿ ਮੌਤ ਨੂੰ ਕੀ ਕਹਿੰਦੇ ਆਪਾਂ? ਹੋਣੀ ਮਤਲਬ ਮੌਤ। ਹੋਣੀ ਦਾ ਕੀ ਮਤਲਬ ਹੈ? ਮੌਤ। ਸੁਪਨਾ ਸੱਚ ਹੋ ਗਿਆ ਤੇ ਕਵੀ ਕੀ ਕਹਿ ਰਿਹਾ ਹੈ ਕਿ ਉਹਨਾਂ ਦੀ ਮਾਂ ਗੁਜਰੀ ਨੂੰ ਇੱਕ ਦਿਨ ਪਹਿਲਾਂ ਹੀ ਸੁਪਨਾ ਆਇਆ ਸੀ। ਕਿਹੜਾ ਸੁਪਨਾ ਆਇਆ ਸੀ? ਉਹਨਾਂ ਦੇ ਸੁਪਨੇ ਦੇ ਵਿੱਚ ਹੋਣੀ ਆਈ, ਭਾਵ ਕਿ ਹੋਣੀ ਕੌਣ ਹੈ? ਮੌਤ ਆਈ। ਕਿਹਨੂੰ ਲੈਣ ਦੇ ਲਈ? ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਦੇ ਲਈ ਆਈ ਸੀ। ਸੁਪਨਾ ਆਇਆ ਸੀ ਇੱਕ ਦਿਨ ਪਹਿਲਾਂ ਹੀ, ਮੇਰੇ ਨਾਲ ਝਗੜੇ, ਮੇਰੇ ਨਾਲ ਲੜ ਪਈ। ਉਹਨੇ ਹੋਣੀ ਨੇ ਕੀ ਕਿਹਾ? ਭਾਵ ਕਿ ਮੌਤ ਨੇ, ਜਮਦੂਦਾ ਨੇ ਕੀ ਕਿਹਾ? ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ ਲਕੋੜੀ। ਉਹਨੇ ਕੀ ਕਿਹਾ ਕਿ ਮੈਂ ਇੱਕ ਇੱਟ ਉੱਤੇ ਦੂਸਰੀ ਇੱਟ ਨੂੰ ਰੱਖ ਦੇਣਾ ਹੈ, ਠੀਕ ਹੈ? ਜੇ ਤੇਰੇ ਜਿਹੜੇ ਤੇਰੇ ਹੀਰਿਆਂ ਵਰਗੇ ਪੋਤਿਆਂ ਦੀ ਜਿਹੜੀ ਚਮਕ ਹੈ, ਉਹਨਾਂ ਦੀ ਸੁੰਦਰਤਾ ਹੈ, ਉਹ ਮੈਂ ਕੀ ਕਰ ਦੇਣੀ ਹੈ? ਲਕੋ ਦੇਣੀ ਹੈ। ਭਾਵ ਕਿ ਉਹਨੂੰ ਆਪਣੇ ਨਾਲ ਲੈ ਜਾਣਾ ਹੈ। ਸੁਪਨੇ ਦੇ ਵਿੱਚ ਹੋਣੀ ਨੇ ਕੀ ਕਿਹਾ ਕਿ ਜਿਹੜੇ ਹੀਰੇ ਵਰਗੇ ਪੁੱਤਾਂ ਦੀ ਜਿਹੜੀ ਚਮਕ ਹੈ, ਉਹਨਾਂ ਦੀ ਰੋਸ਼ਨੀ ਹੈ, ਉਹਨਾਂ ਨੂੰ ਮੈਂ ਇੱਟ ਉੱਤੇ ਇੱਟ ਰੱਖ ਕੇ ਖਤਮ ਕਰ ਦੇਣਾ ਹੈ। ਭਾਵ ਕਿ ਉਹਨਾਂ ਨੂੰ ਆਪਣੇ ਨਾਲ ਲੈ ਜਾਣਾ ਹੈ। ਨੀ ਛਾਤੀ ਨਾਲ ਮੈਂ ਲਾ ਲਏ ਜਾਂ ਉਛਲੀ ਪਲਕ ਕਲਾਵੇ। ਫਟਾਫਟ ਮਾਤਾ ਗੁਜਰੀ ਜੀ ਨੇ ਉੱਠ ਕੇ ਆਪਣੇ ਪੋਤਿਆਂ ਨੂੰ ਛਾਤੀ ਨਾਲ ਲਾ ਲਿਆ, ਗਲਵਕੜੀ ਲੈ ਲਿਆ, ਘੁੱਟ ਕੇ ਜੱਫੀ ਪਾ ਲਈ ਤੇ ਪਿਆਰ ਕਰਨ ਲੱਗੀ, ਨਹੀਂ ਨਹੀਂ ਮੈਂ ਇੱਦਾਂ ਨਹੀਂ ਹੋਣ ਦੇਣਾ, ਮੈਂ ਆਪਣੇ ਪੋਤਿਆਂ ਨੂੰ ਆਪਣੇ ਤੋਂ ਦੂਰ ਨਹੀਂ ਹੋਣ ਦੇਣਾ। ਅੱਧੀ ਰਾਤੀ ਮਾਂ, ਕਿਉਂਕਿ ਬੇਟਾ ਉਹਨਾਂ ਦੀ ਮਾਂ ਗੁਜਰੀ ਜੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਸਰਹੰਦੇ ਵਜ਼ੀਰ ਖਾਂ ਨੇ ਉਹਨਾਂ ਨੂੰ ਮਾਰ ਦੇਣਾ ਹੈ। ਜਦੋਂ ਠੰਡੇ ਬੁਰਜ ਵੀ ਸਨ, ਤਿੰਨ ਦਿਨ ਬੇਟਾ ਠੰਡੇ ਬੁਰਜ ਰਹੇ ਨਾ, ਦੂਸਰੇ ਦਿਨ ਮਾਤਾ ਗੁਜਰੀ ਨੂੰ ਸੁਪਨਾ ਆ ਗਿਆ ਸੀ ਕਿ ਅਗਲੇ ਦਿਨ ਸਵੇਰੇ ਉਹਨਾਂ ਦੇ ਪੋਤਿਆਂ ਨੂੰ ਮਾਰ ਦੇਣਾ ਹੈ। ਉਹਨਾਂ ਨੇ ਉਸੇ ਟਾਈਮ ਉੱਠ ਕੇ ਆਪਣੇ ਪੋਤਿਆਂ ਨੂੰ ਗਲੇ ਨਾਲ ਲਾ ਲਿਆ। ਕਲੀਅਰ ਹੈ ਬੇਟਾ ਸੈਕਿੰਡ ਪੈਰਾ? ਕਿਸੇ ਵੀ ਲਾਈਨ ਵਿੱਚ ਕੋਈ ਡਾਊਟ ਹੋਵੇ? ਯੈਸ ਬੇਟਾ, ਸੈਕਿੰਡ ਪੈਰਾ ਕਲੀਅਰ ਹੈ ਪੁੱਤਰ? ਥਰਡ ਪੈਰਾ, ਇੱਕ ਦਿਨ ਪੁੱਛਦੇ ਸੀ ਦਾਦੀ ਪਿਤਾ ਜੀ ਕੋਲੋਂ ਕਦ ਜਾਣਾ। ਜਦੋਂ ਬੇਟਾ ਠੰਡੇ ਬੁਰਜ ਵੀ ਸਨ, ਕੌਣ? ਮਾਤਾ ਗੁਜਰੀ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਫਤਿਹ ਸਿੰਘ। ਜਦੋਂ ਵਜ਼ੀਰ ਖਾਂ ਨੇ ਉਹਨਾਂ ਠੰਡੇ ਬੁਰਜ ਵਿੱਚ ਕੈਦ ਕਰ ਲਿਆ ਸੀ, ਤਾਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਮਾਂ ਦੇ ਕੋਲੋਂ, ਆਪਣੀ ਦਾਦੀ ਕੋਲੋਂ ਕੀ ਪੁੱਛਿਆ ਕਿ ਦਾਦੀ ਦਾਦੀ ਅਸੀਂ ਪਿਤਾ ਜੀ ਕੋਲੋਂ ਕਦੋਂ ਮਿਲਣ ਜਾਣਾ ਹੈ? ਸਾਨੂੰ ਉਹਨਾਂ ਦੀ ਯਾਦ ਆ ਰਹੀ ਹੈ। ਬੱਚਿਆਂ ਦੀ ਉਮਰ ਬੇਟਾ ਬੜੀ ਛੋਟੀ ਸੀ, 7 ਸੇ ਸਿਰਫ 2 ਸਾਲ ਦੀ। ਐਤਕੀ ਤਾਂ ਰੱਜ ਰੱਜ ਕੇ ਅਸੀਂ ਹੱਸ ਹੱਸ ਗੱਲ ਲੱਗ ਜਾਣਾ। ਹੁਣ ਇਹਨਾਂ ਲਾਈਨਾਂ ਵਿੱਚ ਬੱਚੇ ਕੀ ਕਹਿ ਰਹੇ ਹੈ? ਦੋਨੇ ਸਾਹਿਬਜ਼ਾਦੇ ਕਿ ਇਸ ਵਾਰ ਜਦੋਂ ਅਸੀਂ ਆਪਣੇ ਪਿਤਾ ਜੀ ਨੂੰ ਮਿਲਾਂਗੇ ਨਾ, ਤਾਂ ਅਸੀਂ ਉਹਨਾਂ ਨੂੰ ਕੁੱਟ ਕੇ ਜੱਫੀ ਪਾ ਲੈਣੀ ਹੈ। ਬਹੁਤ ਜ਼ਿਆਦਾ ਪਿਆਰ ਕਰਨਾ ਹੈ, ਸਾਨੂੰ ਉਹਨਾਂ ਦੀ ਬਹੁਤ ਹੀ ਯਾਦ ਆ ਰਹੀ ਹੈ। ਕਿ ਬੇਟਾ ਛੋਟੇ ਬੱਚੇ ਆਪਣੇ ਮਾਤਾ ਪਿਤਾ ਤੋਂ ਬਿਨਾਂ ਨਹੀਂ ਰਹਿ ਸਕਦੇ। ਤੁਸੀਂ ਰਹਿ ਸਕਦੇ ਹੋ ਬੇਟਾ? ਨਹੀਂ ਨਾ, ਕਿ ਫਿਰ ਵੀ ਉਹਨਾਂ ਦੀ ਉਮਰ ਦੇਖੋ ਕਿੰਨੀ ਜ਼ਿਆਦਾ ਛੋਟੀ ਸੀ। ਇੱਕ ਦਿਨ ਬੋਲ ਚੰਦਰਾ ਦੀ ਮੇਰੇ ਤੂੰ ਕਲੇਜੇ ਨੂੰ ਪਾਵੇ। ਇੱਕ ਇੱਕ ਬੋਲ ਉਹਨਾਂ ਦਾ ਕਿਹਾ ਹੋਇਆ, ਇੱਕ ਇੱਕ ਸ਼ਬਦ ਛੋਟੇ ਸਾਹਿਬਜ਼ਾਦੇ ਦੀ ਕਹੀ ਹੋਈ ਇੱਕ ਇੱਕ ਗੱਲ ਉਹਨਾਂ ਦੇ ਜਾਣ ਤੋਂ ਬਾਅਦ ਮਾਤਾ ਗੁਜਰੀ ਜੀ ਦੇ ਦਿਲ ਵਿੱਚ ਵੱਜ ਰਿਹਾ ਸੀ, ਕਲੇਜੇ ਦੇ ਵਿੱਚ ਵੱਜ ਰਿਹਾ ਸੀ। ਉਹਨਾਂ ਦੀ ਯਾਦ ਆਈ ਸੀ ਕਿੱਦਾਂ ਉਹ ਆਪਣੇ ਪਿਤਾ ਜੀ ਨੂੰ ਮਿਲਣ ਦੇ ਰਹੀ। ਬਹੁਤ ਜ਼ਿਆਦਾ ਉਤਾਵਲੇ ਸਨ ਕਿ ਉਹਨਾਂ ਨੇ ਇਸ ਵਾਰ ਆਪਣੇ ਪਿਤਾ ਨੂੰ ਜਦੋਂ ਮਿਲਣਾ ਤੇ ਘੁੱਟ ਕੇ ਜੱਫੀ ਮਾਰੀ। ਉਹਨਾਂ ਦੀ ਬੜੀ ਯਾਦ ਆਈ ਹੈ, ਪਰ ਉਹ ਆਪਣੇ ਪਿਤਾ ਜੀ ਨੂੰ ਮਿਲਣ ਤੋਂ ਬਿਨਾਂ ਹੀ ਇਸ ਦੁਨੀਆਂ ਤੋਂ ਚਲੇ ਗਏ ਹਨ, ਸ਼ਹੀਦੀ ਪਾ ਗਏ ਹਨ।
ਤੇ ਉਹਨਾਂ ਦੇ ਬੱਚਿਆਂ ਦਾ ਉਹਨਾਂ ਦਾ ਇੱਕ ਇੱਕ ਬੋਲ ਮਾਤਾ ਗੁਰਜੀ ਜੀ ਦੇ ਦਿਲ ਵਿੱਚ ਵਸ ਰਿਹਾ ਸੀ, ਵੱਜ ਰਿਹਾ ਸੀ। ਅੱਧੀ ਰਾਤੀ ਮਾਂ ਗੁਰਜੀ ਬੈਠੀ ਘੋੜੀਆਂ ਵੀ ਗਾਵੇ, ਮਾਤਾ ਗੁਰਜੀ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉਹਨਾਂ ਦੇ ਵਿਛੋੜੇ ਦੇ ਦੁੱਖ ਨੂੰ ਘੋੜੀਆਂ ਗਾ ਕੇ ਲਾਈਨ ਜ਼ਰੂਰ ਲਿਖਣੀ ਹੈ। ਮਾਤਾ ਗੁਰਜੀ ਜੀ ਅੱਧੀ ਰਾਤ ਨੂੰ ਉੱਠ ਕੇ ਆਪਣੇ ਬੱਚਿਆਂ ਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੇ ਮੌਤ ਦੇ ਦੁੱਖ ਨੂੰ ਘੋੜੀਆਂ ਗਾ ਕੇ ਪ੍ਰਗਟ ਕਰੀ ਹੈ। ਕਲੀਅਰ ਬੇਟਾ ਥਰਡ ਪੈਰਾ ਵੀ? ਯੈਸ, ਥਰਡ ਪੈਰਾ ਕਲੀਅਰ ਹੈ ਬੇਟਾ? ਅਗਰ ਕਿਸੇ ਵੀ ਲਾਈਨ ਦੇ ਵਿੱਚ ਕੋਈ ਡਾਊਟ ਹੋਵੇ। ਚਲੋ ਲਾਸਟ ਪੈਰਾ, ਕੱਲ ਕੱਲ ਮੇਰੇ ਕੋਲ ਵਸਦੇ ਅੱਜ ਨਜ਼ਰ ਕਿਤੇ ਨਾ ਆਏ। ਮਾਤਾ ਗੁਰਜੀ ਜੀ ਕੀ ਕਹਿ ਰਹੇ? ਜਦੋਂ ਠੰਡੇ ਬੁੰਜਵੀ ਸਨ, ਕੱਲ ਉਹ ਮੇਰੇ ਕੋਲ ਸਨ, ਮੇਰੀ ਗੋਦੀ ਵਿੱਚ ਬੈਠੇ ਸਨ, ਮੇਰੇ ਦਿਲ ਵਿੱਚ ਵਸ ਰਹੇ ਸਨ, ਪਰ ਅੱਜ ਉਹ ਕਿਤੇ ਨਜ਼ਰ ਨਹੀਂ ਆ ਰਹੇ। ਭਾਵ ਕਿ ਜਦੋਂ ਉਹ ਉਹਨਾਂ ਦੀ ਮੌਤ ਹੋ ਗਈ ਹੈ, ਉਹਨਾਂ ਨੇ ਸ਼ਹੀਦੀ ਪਾ ਲਈ ਹੈ, ਤੀਸਰੇ ਦਿਨ ਜਦੋਂ ਠੰਡੇ ਬੁੱਝ ਵੀ ਰੱਖਿਆ ਗਿਆ ਸੀ, ਅੱਜ ਉਹ ਕਿਤੇ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ। ਨਿੱਕੇ ਨਿੱਕੇ ਉਧਰੇ ਹੋਏ ਕਿੰਨੂ ਹੋਣਗੇ ਦਰਦ ਸੁਣਾਵੇ। ਉਧਰੇ ਮਤਲਬ ਘਬਰਾਏ ਹੋਏ, ਠੀਕ ਹੈ? ਉਧਰੇ ਦਾ ਕੀ ਮਤਲਬ ਹੈ? ਘਬਰਾਏ ਹੋਏ, ਸਹਿਮੇ ਹੋਏ ਜਾਂ ਡਰੇ ਹੋਏ? ਘਬਰਾਏ ਹੋਏ, ਸਹਿਮੇ ਹੋਏ ਜਾਂ ਡਰੇ ਹੋਏ ਕਿੰਨੂ ਹੋਣ? ਨਿੱਕੇ ਨਿੱਕੇ ਉਧਰੇ ਹੋਏ ਕਿੰਨੂ ਦਰਦ ਸੁਣਾਉਂਦੇ? ਮੇਰੇ ਨਿੱਕੇ ਨਿੱਕੇ ਬਾਲ ਜੋ ਬੜੇ ਸਹਿਮੇ ਸਨ, ਡਰੇ ਹੋਏ ਸਨ, ਉਹ ਆਪਣਾ ਹਾਲ ਕਿੰਨੂ ਸੁਣਾਉਂਦੇ ਹੋਣਗੇ ਜਦੋਂ ਇਸ ਦੁਨੀਆਂ ਤੋਂ ਚਲੇ ਗਏ ਹਨ? ਵੀ ਲੱਭ ਤਾਂ ਸਹੀ ਨੂਰਪੁਰੀ, ਮੇਰੇ ਨੈਣਾਂ ਨੂੰ ਨੀਂਦ ਨਾ ਆਵੇ। ਹੁਣ ਇਹਦੇ ਵਿੱਚ ਲਾਈਨਾਂ 'ਚ ਨੂਰਪੁਰੀ ਸ਼ਬਦ ਕਿਹਦੇ ਲਈ ਆਇਆ? ਕਵੀ ਲਈ। ਕਵੀ ਕੀ ਕਹਿ ਰਿਹਾ? ਕਿ ਲੱਭੋ ਤਾਂ ਸਹੀ ਮੇਰੇ ਪੋਤਿਆਂ ਨੂੰ। ਦਾਦੀ ਕੀ ਕਹਿ ਰਹੀ ਹੈ? ਵੀ ਲੱਭੋ ਤਾਂ ਸਹੀ ਮੇਰੇ ਪੋਤਿਆਂ ਨੂੰ, ਉਹ ਕਿੱਥੇ ਚਲੇ ਗਏ ਹਨ, ਉਹ ਮੈਨੂੰ ਨਜ਼ਰ ਨਹੀਂ ਆ ਰਹੇ, ਮੈਨੂੰ ਨੀਂਦ ਨਹੀਂ ਆ ਰਹੀ। ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਵੀ ਗਾਵੇ, ਉਹਨਾਂ ਦੀ ਮੌਤ ਦੇ ਦੁੱਖ ਨੂੰ ਸਹਿਣਾ ਬਹੁਤ ਹੀ ਔਖਾ ਹੈ, ਤੇ ਉਹਨਾਂ ਦੇ ਮੌਤ ਦੇ ਦੁੱਖ ਨੂੰ ਦਾਦੀ ਜੀ ਘੋੜੀਆਂ ਗਾ ਕੇ ਪ੍ਰਗਟ ਕਰ ਰਹੇ ਹਨ। ਕਲੀਅਰ ਹੈ ਬੇਟਾ ਲਾਸਟ ਮੇਰਾ ਸਾਰਿਆਂ ਨੂੰ? ਯੈਸ ਪੁੱਤਰ, ਕਲੀਅਰ ਹੈ ਪੁੱਤਰ? ਇਹਦੀ ਲਾਈਨ ਵਿੱਚ ਕਿਸੇ ਵੀ ਲਾਈਨ ਦੇ ਕੋਈ ਡਾਊਟ ਹੋਵੇ ਬੇਟਾ? ਭਾਵ ਕਿ ਮਾਤਾ ਗੁਰਜੀ ਜੀ ਕਵਿਤਾ ਦੇ ਵਿੱਚ ਕਵੀ ਦੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਬਾਰੇ ਤੇ ਮਾਤਾ ਗੁਰਜੀ ਜੀ ਦੇ ਪਿਆਰ ਬਾਰੇ ਤੇ ਉਹਨਾਂ ਦੇ ਜਦੋਂ ਮੌਤ ਤੋਂ ਬਾਅਦ ਜਦੋਂ ਸ਼ਹੀਦੀ ਪਾ ਗਏ, ਉਹਨਾਂ ਦੇ ਦੁੱਖ ਨੂੰ ਮਾਤਾ ਗੁਰਜੀ ਜੀ ਨੇ ਘੋੜੀਆਂ ਪਾ ਕੇ ਪ੍ਰਗਟ ਕੀਤਾ ਹੈ, ਘੋੜੀਆਂ ਗਾ ਕੇ ਪ੍ਰਗਟ ਕੀਤਾ ਹੈ। ਮਾਤਾ ਗੁਰਜੀ ਜੀ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਸਨ। ਇੱਕ ਮਾਂ ਦੇ ਲਈ, ਦਾਦੀ ਲਈ ਬੱਚਿਆਂ ਦਾ ਵਿਛੋੜਾ ਬੇਟਾ ਅਸਹਿ ਹੁੰਦਾ ਹੈ, ਸਹਿ ਨਹੀਂ ਸਕਦੀ। ਜੇ ਛੋਟੀ ਜਿਹੀ ਵੀ ਨਿੱਕੀ ਜਿਹੀ ਵੀ ਬੱਚੇ ਨੂੰ ਕੋਈ ਚੋਟ ਲੱਗ ਜਾਵੇ, ਕੁਛ ਹੋ ਜਾਵੇ, ਤਾਂ ਮਾਂ ਲਈ ਬਹੁਤ ਜ਼ਿਆਦਾ, ਮਾਂ ਬਹੁਤ ਦੁੱਖ ਮਹਿਸੂਸ ਕਰਦੀ ਹੈ, ਉਦਾਸ ਹੋ ਜਾਂਦੀ ਹੈ। ਉਹ ਤਾਂ ਫਿਰ ਵੀ ਉਸ ਦੁਨੀਆਂ ਤੋਂ ਚਲੇ ਗਏ ਸਨ। ਠੀਕ ਹੈ, ਹੁਣ ਅਸੀਂ ਇਹਦੀ ਕਵਿਤਾ ਦੇ ਕੁਐਸਚਨਸ ਕਰਾਂਗੇ ਕੱਲ੍ਹ, ਠੀਕ ਹੈ? ਯੈਸ ਬੇਟਾ, ਅੱਜ ਦੱਸੋ ਕਿਹੜਾ ਫੈਸਟੀਵਲ ਹੈ? ਅੱਜ ਅੱਜ ਕਿਹੜਾ ਤਿਉਹਾਰ ਹੈ? ਹਾਂਜੀ ਬੇਟਾ, ਅੱਜ ਕਿਹੜਾ ਫੈਸਟੀਵਲ ਮਨਾ ਰਹੇ ਹੋ ਬੇਟਾ? ਹਾਂ ਯੁੱਗ ਬੇਟਾ, ਲੋਹੜੀ ਦੇ ਬਾਰੇ ਕੁਛ? ਹਾਂਜੀ ਯੁੱਗ, ਯੁੱਗ ਬੋਲੋ ਬੇਟਾ। ਲੋਹੜੀ ਹੈ। ਹਾਂ ਲੋਹੜੀ ਹੈ। ਆਪਾਂ ਲੋਹੜੀ ਦਾ ਤਿਉਹਾਰ ਕਿਉਂ ਮਨਾਉਂਦੇ ਆ ਬੇਟਾ? ਐਨੀ ਸਟੂਡੈਂਟ? ਮੈਂ ਵੀ ਇਹ ਨਹੀਂ ਪਤਾ। ਆਦਿਤਿਆ, ਆਦਿਤਿਆ ਬੇਟਾ, ਹਮ ਡਾਕੂ ਮੰਗਾ ਨਹੀਂ, ਡਾਕੂ ਇੱਕ ਥਾ ਜੋ ਅਮੀਰ ਸੇ ਲੁੱਟ ਕੇ ਗਰੀਬੋ ਕੋ, ਦੁੱਲਾ ਪੱਟੀ ਬੇਟਾ। ਹਾਂ ਹਾਂ, ਉਹ ਅਮੀਰ ਸੇ ਲੁੱਟ ਕੇ ਗਰੀਬੋ ਕੋ ਦੇਤਾ ਥਾ, ਤੋ ਉਹ ਉਸਕੀ ਖੁਸ਼ੀ ਮਨਾ ਰਹੇ ਹਨ। ਹਾਂ ਠੀਕ ਹੈ। ਐਨੀ ਅਦਰ ਸਟੂਡੈਂਟ, ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ? ਪਤਾ ਹੋਣਾ ਚਾਹੀਦਾ ਬੇਟਾ, ਜਿਹੜਾ ਵੀ ਫੈਸਟੀਵਲ ਅਸੀਂ ਮਨਾ ਰਹੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿਹੜਾ ਫੈਸਟੀਵਲ, ਉਹਦੀ ਕੀ ਇੰਪੋਰਟੈਂਸ ਹੈ। ਜੈਤੀ, ਜੈਤੀ ਬੇਟਾ, ਜੈਤੀ ਅਨਮਿਊਟ ਯੋਰਸੈਲਫ, ਜੈਤੀ ਓਕੇ, ਯੈਸ ਬੇਟਾ, ਜੈਤੀ ਮੈਮ ਵੋ ਦੁੱਲਾ ਭੱਟੀ ਸਿੰਘ ਵਾਲਾ ਹੀ ਥਾ, ਸੁੰਦਰੀ ਮੁੰਦਰੀ ਵਾਲਾ। ਬਸ ਇੰਨਾ ਹੀ ਪਤਾ ਬੇਟਾ ਚਾਹੀਦੀ? ਚਲੋ ਠੀਕ ਹੈ, ਵੈਰੀ ਗੁੱਡ। ਐਨੀ ਅਦਰ ਸਟੂਡੈਂਟ,
लोहड़ी के बारे बेटा? यस आदित्य मैम, दुल्ला पट्टी वाले ने ना सुंदर मुंदरी का विवाह करवाया था। अच्छा ते एदे विच आपा केड़ी केड़ी चीज ज्यादा खांदे आ, की बंडदे आ? यस वंशिका बेटा, मैं गच्चे ही खाता हूं। वंशिका? यस मैम। मैम लोहड़ी इसलिए मनाई जाती है, एक तो वो दूल्हा पट्टी जो मतलब था वो जैसे गरीबों की खुशी के लिए अमीरों से लेके उनकी मदद करता था। हाँ। और मतलब जब लोहड़ी आती है तो वो क्या कहते हैं, फसल की भी कोई होता है। हाँ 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 हाँ, ठीक है ठीक है, वेरी गुड। और रात रात को मतलब रात को करते हैं लोहड़ी बालते हैं। वेरी गुड। तो सुनो बेटा, लोहड़ी के त्योहार का संबंध जिहड़ा कि दुल्ला पट्टी नाम नाल जुड़िया होया। दुल्ला पट्टी दे बेटा दो लड़कियां सुंदरी ते मुंदरी दा है, और डाकू सी और वह चंगा इंसान सी। उन्हें सुंदरी ते मुंदरी दा विआह धर्म पिता बन के करवाया सी। ते उस समय उहदे कोल बेटा सी शक्कर ते गुड़ी सी, उह शगन दे रूप ही दे दित्ती सी ते उहदा विआह कराया। भाव कि इस त्योहार का संबंध सानूं दसदा है कि जिहड़ी बुराई है हमेशा हारदी ही हारदी है। उस इलाके का हाकम कुड़िया से बुरी नजर रखता सी, पर अखीर ते बुराई हार गई ते चंगियाई जीती। बुराई दी हार हुंदी है ते चंगियाई दी जिहड़ी जीत हुंदी है। इस तों इलावा असीं रात नूं लोहड़ी दे त्योहार वाले दिन अग बालदे हाँ। अग बाल के असीं पूजा करदे हाँ ते परमात्मा अगे यही अरदास करदे हाँ कि परमात्मा सब नूं खुशियां देवी, सब दा भला करी, ये त्योहार सब नाल ही खुशियां लैके आवे। इस तों इलावा कोई जदों घर दे विच किसे दा नवां विआह होया होवे, मुंडे जां कुड़ी दा जन्म होया होवे, उहनां दे जन्म लैण ते वी लोहड़ी दा त्यौहार मनाया जांदा है। लोहड़ी दा त्यौहार बेटा सानूं इह संदेश दिंदा है कि सानूं मिल जुल के रहना चाहीदा है, प्यार दे नाल रहना चाहीदा है, कदे किसे नाल नफरत नहीं करनी चाहीदी। लोहड़ी वाले त्यौहार दे असीं तिल गच्चक न्योड़ियां मूंगफली आदि खांदे हां, वंडदे वी आपणे रिश्तेदारां नूं। पढ़ते हैं ना तिल गच्चक रोड़ियां मूंगफली, भाव कि लोहड़ी का जो शब्द है तिल प्लस रोड़ी तो मिलकर बनया है लोहड़ी। इस अलावा यह संबंध फसल फसलों के नाल भी है, रबी क्रॉप के नाल। सानू इस त्यौहार को बड़े धूमधाम नाल मनाना चाहिए है। यस वंशिका बेटा, वंशिका कुछ नहीं मैम, वो पहले का ही हैंड रेस था। ओके, समझ लग गई बेटा आप लोहड़ी का त्यौहार क्यों मनाते हैं। Yes, ma'am. हाँ, तो इसलिए बेटा मिल जुल के त्योहार मनाओ, अपने दिल दे विच जो भी नफरत है उहनू अग दे विच साड़ दिओ, ठीक है। जो भी किसी खिलाफ साडे मन दे विच जो भी नफरत है छाड़ दिओ, कि हमेशा प्यार नाल रहो, मिल जुल के रहो। तो यह याद रखो कि बुराई एक ना एक दिन हारदी जरूर है ते चंगियाई दी हमेशा जित हुंदी है। इसलिए हमेशा चंगे अते नेक काम करो, कदे किसी का बुरा ना सोचो। ओके बेटा, ओके बेटा, बाय बाय बेटा, हैप्पी लोहड़ी बेटा।